ਮਾਰਕੀਟਾਂ ਗਲੀਆਂ ਬਾਜ਼ਾਰਾਂ 'ਚ ਕਰੋਨਾ ਨਹੀਂ, ਲੱਖਾਂ ਦੇ ਇਕੱਠ ਤੇ ਹਜ਼ਾਰਾਂ 'ਚ ਕਰੋਨਾ ਨਹੀਂ, ਪਾਰਕਾਂ 'ਚ ਖਿਲੀਆਂ ਬਹਾਰਾਂ 'ਚ ਕਰੋਨਾ ਨਹੀਂ, ਬੈਂਕਾਂ ਵਿੱਚ ਲੱਗੀਆਂ ਕਤਾਰਾਂ 'ਚ ਕਰੋਨਾ ਨਹੀਂ। ਪੜ੍ਹਦਿਆਂ ਬੱਚਿਆਂ ਨੂੰ ਹੀ ਫੜਦਾ ਕਰੋਨਾ ਏ, ਕਾਲਜਾਂ ਸਕੂਲਾਂ ਵਿੱਚ ਹੀ ਵੜਦਾ ਕਰੋਨਾ ਏ। ਅਸੈਂਬਲੀ 'ਚ ਬੈਠੇ ਹੋਏ ਹਕੂਮਤੀ ਵਜ਼ੀਰਾਂ ਦੇ ਨੇੜੇ ਵੀ ਨਹੀਂ ਲੱਗਦਾ ਏ, ਭੁੱਲ ਕੇ ਮਸ਼ੀਰਾਂ ਦੇ ਚੁੰਮ ਰਹੇ ਨੇ ਹਰ ਵੇਲੇ ਹੱਥ ਲੁਕੀ ਪੀਰਾਂ ਦੇ। ਕਾਰੋਬਾਰ ਖੁੱਲ੍ਹੇ ਹੋਏ ਨੇ ਸਾਰੇ ਹੀ ਤਮੀਰਾਂ ਦੇ, ਟੀਚਰਾਂ ਦੇ ਸਿਰਾਂ 'ਤੇ ਹੀ ਚੜ੍ਹਦਾ ਕਰੋਨਾ ਏ, ਕਾਲਜਾਂ ਸਕੂਲਾਂ ਵਿੱਚ ਹੀ ਵੜਦਾ ਕਰੋਨਾ ਏ। ਵੈਗਨਾਂ ਤੇ ਬੱਸਾਂ ਵਿੱਚ ਭੱਜ ਭੱਜ ਵੜ ਜਾਓ, ਹੱਥ ਪਾ ਕੇ ਡੰਡਿਆਂ ਨੂੰ ਵਿੱਚ ਤੁਸੀਂ ਖੜ੍ਹ ਜਾਓ, ਸੀਟਾਂ ਜੇ ਨਹੀਂ ਖਾਲੀ ਬਾਕੀ ਛੱਤਾਂ ਉੱਤੇ ਚੜ੍ਹ ਜਾਓ। ਬੱਸਾਂ ਦੀਆਂ ਪੌੜੀਆਂ 'ਤੇ ਕਿਧਰੇ ਵੀ ਅੜ ਜਾਓ, ਇਸ ਤਰ੍ਹਾਂ 'ਤੇ ਕਿਸੇ ਨੂੰ ਨਹੀਂ ਲੜਦਾ ਕਰੋਨਾ ਏ, ਕਾਲਜਾਂ ਸਕੂਲਾਂ ਵਿੱਚ ਹੀ ਵੜਦਾ ਕਰੋਨਾ ਏ। ਦੇਸ਼ ਦੇ ਸਪੂਤ ਸਾਰੇ ਗੁੱਡੀਆਂ ਉਡਾਈ ਜਾਓ, ਦੇਸ਼ ਦੇ ਸਪੂਤ ਸਾਰੇ ਗੁੱਡੀਆਂ ਉਡਾਈ ਜਾਓ, ਗੁੱਲੀ ਡੰਡਾ ਖੇਡੋ ਭਾਵੇਂ ਪੱਬਜੀ ਚਲਾਈ ਜਾਓ, ਇਕੱਠੇ ਹੋ ਕੇ ਸਾਰੇ ਟਿਕਟੌਕ ਹੀ ਬਣਾਈ ਜਾਓ, ਅੱਬੇ ਕੋਲੋਂ ਖਾਈ ਜਾਓ ਤੇ ਅੰਮਾ ਨੂੰ ਸਤਾਈ ਜਾਓ। ਤੁਹਾਡੀਆਂ ਕਲਾਸਾਂ ਵਿੱਚ ਪੜ੍ਹਦਾ ਕਰੋਨਾ ਏ, ਕਾਲਜਾਂ ਸਕੂਲਾਂ ਵਿੱਚ ਹੀ ਵੜਦਾ ਕਰੋਨਾ ਏ। ਨਵੀਆਂ ਪੁਰਾਣੀਆਂ ਪ੍ਰੀਤਾਂ ਵਿੱਚ ਖੈਰ ਏ, ਸਿਨੇਮਿਆਂ ਥੀਏਟਰਾਂ ਦੇ ਗੀਤਾਂ ਵਿੱਚ ਖੈਰ ਏ, ਸ਼ਾਦੀਆਂ ਵਿਆਹਾਂ ਦੀਆਂ ਰੀਤਾਂ ਵਿੱਚ ਖੈਰ ਏ, ਜਲਸੇ ਜਲੂਸਾਂ ਤੇ ਮਸੀਤਾਂ ਵਿੱਚ ਖੈਰ ਏ। ਮਦਰੱਸਿਆਂ ਦੇ ਗੇਟਾਂ ਅੱਗੇ ਖੜ੍ਹਦਾ ਕਰੋਨਾ ਏ, ਕਾਲਜਾਂ ਸਕੂਲਾਂ ਵਿੱਚ ਹੀ ਵੜਦਾ ਕਰੋਨਾ ਏ। ਹੋਵੇ ਜੇ ਵਬਾ ਤੇ ਉਹ ਸਾਰਿਆਂ 'ਤੇ ਆਉਂਦੀ ਏ, ਬੁੱਢਿਆਂ ਤੇ ਰੰਡਿਆਂ ਕੁਆਰਿਆਂ 'ਤੇ ਆਉਂਦੀ ਏ, ਹਰ ਪਾਸੇ ਹੌਲੀਆਂ ਤੇ ਭਾਰਿਆਂ 'ਤੇ ਆਉਂਦੀ ਏ, ਇੱਕੋ ਜਿਹੀ ਉਹ ਹਰ ਥਾਂ ਅਦਾਰਿਆਂ 'ਤੇ ਆਉਂਦੀ ਏ। ਪੜਾਕੂਆਂ ਦੇ ਨਾਲ ਹੀ ਕਿਉਂ ਜੜਦਾ ਕਰੋਨਾ ਏ, ਕਾਲਜਾਂ ਸਕੂਲਾਂ ਵਿੱਚ ਹੀ ਵੜਦਾ ਕਰੋਨਾ ਏ। ਪ੍ਰਾਈਵੇਟ ਟੀਚਰਾਂ ਦਾ ਮੰਦਾ ਹੋਇਆ ਹਾਲ ਏ, ਖਾਣ ਪੀਣ ਕਿੱਥੋਂ ਘਰ ਪੱਕਦੀ ਨਾ ਦਾਲ ਏ, ਸਫੇਦਪੋਸ਼ ਪੜ੍ਹੇ ਲਿਖੇ ਲੋਕਾਂ ਦਾ ਸਵਾਲ ਏ, ਭੁੱਖਾਂ ਦਿਆਂ ਸਮਿਆਂ 'ਚ ਕਿਹੜਾ ਸਾਡੇ ਨਾਲ ਏ। ਸਾਡਿਆਂ ਹੀ ਸੰਘਾਂ 'ਚ ਕਿਉਂ ਅੜਦਾ ਕਰੋਨਾ ਏ, ਕਾਲਜਾਂ ਸਕੂਲਾਂ ਵਿੱਚ ਹੀ ਵੜਦਾ ਕਰੋਨਾ ਏ।